सकल तराई करके आ जितनी भी धन गुरु ग्रंथ साहिब महाराज जी दी बाणी है एक एक अखर ते कमाई करके उन्होंने उच्चारण की थी। एवें नहीं लिख देता
कि तैसा स्वर्ण तैसी उस माटी, तैसा अमृत तैसी बिख खाटी, तैसा मान तैसा अभिमान, तैसा रंक तैसा राजान, जो वरताए साई जुगत, नानक ओ पुरख कहिए जीवन मुक्त। ये लिख देना तो सौखा है, पर एदा भाव समझिए, इस ते चलना कितना कु कठिन है। के सोने ते मिट्टी नू एक समान समझना, मान ते अपमान नू एक समान समझना, और जो निरंकार दा पाना होवे उसनू मिठा करके मन। मियां मीर जो उस समय दा पूर्ण महापुरख फकीर सी, सारी मुसलमान जनता और समय दा बादशाह भी उदी इज्जत करदा सी, सत्कार करदा सी, मत्था टेकदा सी, पर हजरत साई मियां मीर गुरु अर्जन देव पातशाह जी दे चरणा ते मत्था टेकदा सी, क्योंकि ओ जानदा सी के गुरु अर्जन देव पातशाह खुदा दा अवतार हन, और संसार ते आके विचर के इना ने बहुत कुछ संगता नू उपदेश देना है, बहुत कुछ करके विखाउना है। जदों श्री हरिमंदर साहब दी नींह रखनी सी, धन गुरु अर्जन देव पातशाह जी ने हजरत मियां मीर नू चुनिया। सर्ब सांझी वालता दे मालक गुरु अर्जन देव पातशाह जी ने मियां मीर पासों नींह रखाई श्री हरिमंदर साहब दी, और बाणी नाल भी बड़ा प्यार सी मियां मीर नू, बाणी सुनदा सी। एक वेरा कीर्तन हो रहा है, तन मन काट काट सब अर्पी, विच अग्नि आप जलाई, ता आप दी समाधि खुली, धन गुरु अर्जन दे पातशाह अंतर जामी जान गए भाई कोई मन विच शंका आई है। मियां मीर जो मन विच तेरे ख्याल है, क्योंकि असी वेख रहे हैं तू जुड़िया होया सें बाणी विच, ते जदों ए तुकां आईयां तो तेरी बिरती उठान हो गई, लगदा है तेरे मन विच कोई शंका आई है। जी सच्चे पातशाह आप अंतरजामी हो, मेरे मन विच ए शंका आई है कि गुरु की बाणी जो है ए आंबलां दी है, गलादड़ां दी नहीं। एक एक अखर ते कमाई करके ते फिर ए बाणी लिखी गई है। कोई ऐसा जरूर होवेगा महापुरख जेड़ा तन मन कट के अपने हथी अपने आप नू अग्नि विच जलावे, ते ऐसे महापुरख दे मैं दर्शन करने चाहुंदा हां। ऐसे महापुरख ब्रह्म ज्ञानी दे मैं दर्शन करने चाहुंदा हां, जो तन मन काट काट सब अर्पी विच अग्नि आप जलाई। धन गुरु अर्जन देव पातशाह जी ने यह नहीं कहा भई वह मैं बैठा मेरे दर्शन कर ले, निम्रता दे पुंज शांति दे सोमे बाणी दे बहुत सतगुरु जी कहन लगे, मियां मीर समा आवेगा तेनू आपे ही पता लग जाएगा, आपे ही दर्शन हो जाएंगे। उच्चारण करो श्री समा बदलिया बादशाह जहांगीर, जो गुरु नानक दे घर दियां वडियाईयां रोज सुनदा सी भाई, जिथे हिंदू गुरु के सिख होर सारे जांदे हन, मुसलमान भी जान लग पए हन गुरु अर्जन दे पातशाह जी दे पास। उत्थों रूहानियत प्राप्त होंदी है, जिथे कीर्तन दा लंगर अठे पैर चलदा सी, कीर्तन होंदा सी,
ਉੱਥੇ ਗੁਰੂ ਕੇ ਲੰਗਰ ਗਰੀਬ ਗੁਰਬੇ ਦਾ ਮੂੰਹ ਵੀ ਭਰਿਆ ਜਾਂਦਾ ਸੀ, ਲੋੜਵੰਦ ਨੂੰ ਕੱਪੜਾ ਵੀ ਦਿੱਤਾ ਜਾਂਦਾ ਸੀ। ਗੁਰੂ ਨਾਨਕ ਦਾ ਦਰਬਾਰ ਹੈ, ਇੱਥੇ ਜੋ ਵੀ ਆਉਂਦਾ ਕੋਈ ਖਾਲੀ ਨਹੀਂ ਜਾਂਦਾ। ਬਾਦਸ਼ਾਹ ਜਹਾਂਗੀਰ ਚਾਹੁੰਦਾ ਸੀ ਕਿ ਇਹ ਜੋ ਦੁਕਾਨ ਹੈ ਨਾ ਗੁਰੂ ਨਾਨਕ ਦੀ ਖੋਲੀ ਹੋਈ, ਇਹ ਮੈਂ ਬੰਦ ਕਰਾ ਦੇਵਾਂ, ਕਿਉਂਕਿ ਮੁਸਲਮਾਨ ਲੋਕ ਵੀ ਇਹਨਾਂ ਦੇ ਸੇਵਕ ਬਣਦੇ ਜਾਂਦੇ ਹਨ ਅਤੇ ਇਸਲਾਮ ਵਿੱਚ ਫਿਰ ਘਾਟਾ ਪੈ ਜਾਏਗਾ ਇਸ ਤਰ੍ਹਾਂ ਤਾਂ। ਪਰ ਕੋਈ ਬਹਾਨਾ ਲੱਭ ਰਿਹਾ ਸੀ ਬਈ, ਜਿਤਨੇ ਤੱਕ ਕੋਈ ਬਹਾਨਾ ਨਾ ਮਿਲੇ ਤਾਂ ਇਹਨਾਂ ਨੂੰ ਪਕੜਿਆ ਨਹੀਂ ਜਾ ਸਕਦਾ, ਸਜ਼ਾ ਨਹੀਂ ਦਿੱਤੀ ਜਾ ਸਕਦੀ ਅਤੇ ਦੁਕਾਨ ਨਹੀਂ ਬੰਦ ਕੀਤੀ ਜਾ ਸਕਦੀ। ਬਾਗੀ ਖੁਸਰੋ ਜੋ ਉਸ ਵੇਲੇ ਦਾ ਬਾਗੀ ਸੀ, ਬਾਦਸ਼ਾਹ ਜਹਾਂਗੀਰ ਦਾ ਭਰਾ ਸੀ, ਉਸਨੇ ਵੇਖਿਆ ਕਿ ਇੱਕ ਗੁਰੂ ਨਾਨਕ ਦਾ ਦਰ ਹੈ ਜਿੱਥੇ ਮੈਨੂੰ ਥਾਰ ਮਿਲ ਸਕਦੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਇਆ, ਪੂਰਨ ਸਨਮਾਨ ਮਿਲਿਆ, ਮਾਨ ਮਿਲਿਆ, ਸੇਵਾ ਕੀਤੀ, ਜੋ ਵੀ ਕੋਈ ਲੋੜ ਸੀ ਉੱਥੋਂ ਪੂਰੀ ਕੀਤੀ। ਬਾਦਸ਼ਾਹ ਨੂੰ ਪਤਾ ਲੱਗ ਗਿਆ ਕਿ ਬਾਗੀ ਖੁਸਰੋ ਨੂੰ, ਸ਼ਹਿਜ਼ਾਦਾ ਖੁਸਰੋ ਨੂੰ ਇਹਨਾਂ ਨੇ ਪਨਾਹ ਦਿੱਤੀ ਹੈ, ਨਾਲੇ ਕੁਝ ਮਾਇਆ ਵੀ ਦਿੱਤੀ ਹੈ ਰਸਤੇ ਦੇ ਸਫ਼ਰ ਵਾਸਤੇ, ਤਾਂ ਇਸ ਨੂੰ ਬਹਾਨਾ ਲੱਭ ਗਿਆ ਸਜ਼ਾ ਦੇਣ ਦਾ। ਉਚਾਰਨ ਕਰੋ ਸ੍ਰੀ ਤਾਂ ਮਹਾਰਾਜ ਜੀ ਨੂੰ ਲਾਹੌਰ ਸੱਦ ਕੇ ਭੇਜਿਆ, ਸਦਾਇਆ ਭਾਈ ਮੇਰੇ ਕੋਲ ਆਓ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਾਂਤ ਦੀ ਮੂਰਤ ਅੰਤਰਜਾਮੀ ਸਤਿਗੁਰੂ ਜੀ ਜਾਣਗੇ ਭਾਈ ਹੁਣ ਸ਼ਹਾਦਤ ਦਾ ਸਮਾਂ ਆ ਗਿਆ ਹੈ, ਤੇ ਮੈਂ ਆਪਣੇ ਗੁਰਸਿੱਖਾਂ ਨੂੰ ਸ਼ਹੀਦ ਹੋਣਾ ਵੀ ਦੱਸਣਾ ਕਿ ਧਰਮ ਦੀ ਰਾਖੀ ਲਈ ਇਸ ਸਰੀਰ ਦਾ ਕਤਰਾ ਕਤਰਾ ਵੀ ਕਰਵਾ ਸਕਣ, ਪਰ ਪਹਿਲੇ ਆਪ ਕਰਨਾ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਜਿਵੇਂ ਮਾਸਟਰ ਪਹਿਲੇ ਆਪ ਪਹਾੜੇ ਪੜਦਾ ਫਿਰ ਬੱਚੇ ਪੜਦੇ ਹਨ, ਇਸੇ ਤਰ੍ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਿਖ ਨਹੀਂ ਦਿੱਤਾ, ਆਪ ਕਰਕੇ ਵਿਖਾਇਆ। ਸ਼ਹੀਦ ਹੋਣ ਦੀ ਜਾਂਚ ਸਾਨੂੰ ਦੱਸੀ ਕਿ ਧਰਮ ਲਈ ਕਿਵੇਂ ਪਰਵਾਨਿਆਂ ਵਾਂਗੂ ਆਪਣਾ ਬਲੀਦਾਨ ਦੇਣਾ। ਇਸੇ ਲਈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦਾਂ ਦੇ ਸਿਰਤਾਜ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਇਤਨੇ ਦੁੱਖ ਸਹਿੰਦਿਆਂ ਹੋਇਆਂ ਵੀ ਇਹ ਜਪਿਆ। ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮਾਂਗੇ, ਹਰ ਨਾਮ ਪਦਾਰਥ
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਅੰਤਰ ਜਾਮੀ ਸਮਝ ਗਏ ਬਈ ਹੁਣ ਸਮਾਂ ਆ ਗਿਆ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਬਾਬਾ ਬੁੱਢਾ ਜੀ, ਭਾਈ ਸਾਹਿਬ ਗੁਰਦਾਸ ਜੀ, ਸਾਧੋ ਜੀ, ਹੋਰ ਪ੍ਰੇਮੀਆਂ ਦੀਆਂ ਸਾਰੀਆਂ ਡਿਊਟੀਆਂ ਲਗਾ ਦਿੱਤੀਆਂ। ਪੰਜ ਸਿੱਖ ਨਾਲ ਚੱਲ ਪਏ, ਲਾਹੌਰ ਪਹੁੰਚ ਗਏ। ਬਾਦਸ਼ਾਹ ਜਹਾਂਗੀਰ ਕਹਿਣ ਲੱਗਾ, ਤੁਸੀਂ ਬਾਗੀ ਖੁਸਰੋ ਨੂੰ ਪਨਾਹ ਦਿੱਤੀ ਹੈ, ਤੁਹਾਨੂੰ ਪਤਾ ਨਹੀਂ ਕਿ ਕਿਤਨੀ ਕਰੜੀ ਸਜ਼ਾ ਮਿਲ ਸਕਦੀ ਹੈ ਇਸ ਗਲਤੀ। ਔਰ ਜਿਹੜਾ ਤੁਸੀਂ ਗ੍ਰੰਥ ਬਣਾਇਆ ਉਹਦੇ ਵਿੱਚ ਮੁਹੰਮਦ ਸਾਹਿਬ ਦੀ ਤਾਰੀਫ ਵੀ ਨਹੀਂ ਲਿਖੀ ਤੁਸੀਂ। ਤੁਹਾਨੂੰ ਪਤਾ ਹੈ ਕਿਸੇ ਬਾਗੀ ਨੂੰ ਪਨਾਹ ਦੇਣੀ ਕਿਤਨਾ ਵੱਡਾ ਜੁਰਮਾਨਾ ਲੱਗ ਸਕਦਾ ਹੈ। ਬਾਦਸ਼ਾਹ ਜਹਾਂਗੀਰ ਚਾਹੁੰਦਾ ਸੀ ਕਿ ਇਤਨਾ ਜੁਰਮਾਨਾ ਲਾਵਾਂ ਕਿ ਦੇ ਨਾ ਸਕਣ, ਤਾਂ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿਣ ਲੱਗੇ ਬਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਤਾਂ ਨਾ ਅੱਖਰ ਘੱਟ ਹੋ ਸਕਦਾ ਨਾ ਵੱਧ ਹੋ ਸਕਦਾ। ਇਹ ਤੁਰ ਕੀ ਬਾਣੀ ਹੈ, ਨਿਰੰਕਾਰ ਦੀ ਬਾਣੀ ਹੈ। ਵਾਹ ਵਾਹ ਬਾਣੀ ਨਿਰੰਕਾਰ। ਔਰ ਜਿਹੜੀ ਤੂੰ ਜੁਰਮਾਨੇ ਦੀ ਗੱਲ ਕਰ ਰਿਹਾ, ਗੁਰੂ ਕੀ ਗੋਲਕ ਜੁਰਮਾਨੇ ਭਰਨ ਵਾਸਤੇ ਨਹੀਂ, ਇਹ ਤਾਂ ਗੁਰੂ ਕੇ ਲੰਗਰ ਚੱਲਦੇ ਹਨ, ਗਰੀਬਾਂ ਦੇ ਮੁੱਖ ਵਿੱਚ ਪਾਈ ਜਾਂਦੀ ਹੈ, ਗਰੀਬਾਂ ਦਾ ਤਨ ਟੱਕਿਆ ਜਾਂਦਾ ਹੈ। ਬਾਕੀ ਤੂੰ ਜੋ ਸਾਡੇ ਸਰੀਰ ਨਾਲ ਜੋ ਤੂੰ ਡੰਡ ਦੇਣਾ ਦੇ ਲੈ, ਇਹ ਠੀਕਰਾ ਤਾਂ ਇੱਕ ਦਿਨ ਟੁੱਟਦਾ ਹੀ ਟੁੱਟਦਾ ਹੈ। ਤਾਂ ਕੋਲ ਚੰਦੂ ਖੜੋਤਾ ਸੀ ਜੋ ਦੀਵਾਨ ਸੀ, ਇਸ ਨੂੰ ਵੀ ਗੁਰੂ ਘਰ ਦੇ ਨਾਲ ਦੁੱਖ ਸੀ, ਕਿਉਂਕਿ ਬ੍ਰਾਹਮਣ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕੀਤੇ, ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਬੇਨਤੀ ਕੀਤੀ, ਮਹਾਰਾਜ ਦੀਵਾਨ ਚੰਦੂ ਦੀ ਲੜਕੀ ਬੈਠੀ ਹੈ ਉਹਨੂੰ ਆਪਣੇ ਚਰਨਾਂ ਦੀ ਜੇ ਦਾਸੀ ਬਣਾ ਲਓ, ਨੂੰ ਬਣਾ ਲਓ, ਕਿਰਪਾ ਕਰੋ। ਸਾਹਿਬ ਜੀ ਪ੍ਰਸੰਨ ਹੋ ਗਏ ਬਈ ਕੋਈ ਗੱਲ ਨਹੀਂ, ਨਿਰੰਕਾਰ ਜੋ ਭੇਜਦਾ ਹੈ ਨਾ ਉਹ ਉਹਦੇ ਹੁਕਮ ਵਿੱਚ ਹੁੰਦਾ ਹੈ। ਤੇ ਪ੍ਰੋਤ ਬੜਾ ਖੁਸ਼ ਆ ਕੇ ਜਦੋਂ ਦੀਵਾਨ ਚੰਦੂ ਨੂੰ ਕਹਿਣ ਲੱਗਾ ਬਈ ਤੇਰੇ ਭਾਗ ਜਾਗੇ ਹਨ, ਗੁਰੂ ਨਾਨਕ ਦੀ ਪੰਜਵੀਂ ਜੋਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਪੁੱਤਰ ਗੁਰੂ ਹਰਗੋਬਿੰਦ ਸਾਹਿਬ ਨਾਲ ਤੇਰੀ ਲੜਕੀ ਦੀ ਮੰਗਣੀ ਕਰਕੇ ਆਇਆ। ਦੀਵਾਨ ਹੰਕਾਰ ਵਿੱਚ ਕਹਿਣ ਲੱਗਾ ਪ੍ਰੋਤ ਨੂੰ ਬਈ ਮੋਰੀ ਦੀ ਇੱਟ, ਚਬਾਰੇ ਦੀ ਇੱਟ ਮੋਰੀ ਨੂੰ ਲਾ ਕੇ ਆਇਆ, ਮੈਂ ਮਹਿਲ ਮਾਰੀਆਂ ਵਿੱਚ ਰਹਿਣ ਵਾਲਾ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਕਿਆ ਹਸੀਅਤ ਹੈ, ਸੰਗਤਾਂ ਲਿਆਉਂਦੀਆਂ ਹਨ ਗੁਰੂ ਕੇ ਲੰਗਰ ਚੱਲ ਕੇ, ਹੋਰ ਲੋੜਵੰਦਾਂ ਨੂੰ ਦੇ ਕੇ ਸ਼ਾਮ ਨੂੰ ਭਾਂਡੇ ਮੂਹਦੇ ਮਾਰ ਦਿੱਤੇ ਜਾਂਦੇ ਹਨ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਬੜੇ ਹੰਕਾਰ ਨਾਲ ਗੁਰੂ ਘਰ ਨੂੰ ਮੋਰੀ ਦੀ ਇੱਟ ਦੱਸਿਆ ਤੇ ਆਪਣੇ ਆਪ ਨੂੰ ਮਹਿਲ ਦੀ ਇੱਟ ਦੱਸਿਆ, ਬਈ ਮੇਰੀ ਬੱਚੀ ਮਹਿਲਾਂ ਵਿੱਚ ਰਹਿਣ ਵਾਲੀ। ਜਦੋਂ ਸੰਗਤਾਂ ਨੂੰ ਪਤਾ ਲੱਗਿਆ ਤਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਗਰੀਬ ਨਿਵਾਜ ਇਸ ਹੰਕਾਰੀ ਦਾ ਰਿਸ਼ਤਾ ਬਿਲਕੁਲ ਨਹੀਂ ਲੈਣਾ ਤੇ ਸੰਗਤਾਂ ਦਾ ਬਚਨ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਆਖਿਆ ਇਹ ਗੁਰੂ ਨਾਨਕ ਦੀ ਸੰਗਤ ਹੈ ਜਿਨ੍ਹਾਂ ਨੇ ਮੈਨੂੰ ਹੁਕਮ ਕੀਤਾ ਹੈ, ਮੈਂ ਵੀ ਤਾਂ ਸਿੱਖ ਹਾਂ ਤੇ ਹਰ ਸਿੱਖ ਦਾ ਧਰਮ ਹੈ ਬਚਨ ਮੰਨਣਾ, ਤੋ ਇਸ ਲਈ ਇਹ ਰਿਸ਼ਤਾ ਨਹੀਂ ਹੋਵੇਗਾ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਇਹ ਦੁੱਖ ਸੀ ਦੀਵਾਨ ਚੰਦੂ ਨੂੰ ਤੇ ਜਹਾਂਗੀਰ ਨੂੰ ਕਹਿਣ ਲੱਗਾ ਇਹਨੂੰ ਮੇਰੇ ਹਵਾਲੇ ਕਰ ਦਿਓ, ਮੈਂ ਆਪੇ ਹੀ ਸਾਰੀਆਂ ਸ਼ਰਤਾਂ ਮਨਵਾ ਲਵਾਂਗਾ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਤਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇਹ ਆਪਣੀ ਹਵੇਲੀ ਵਿੱਚ ਲੈ ਗਿਆ, ਉੱਥੇ ਜਾ ਕੇ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ।
आख्या जे मेरी लड़की दा हुण वी नाता प्रवान कर लवो ता मैं सिफारिश करके तुहानू छुड़वा सकदा। ते धन गुरु अर्जन देव पातशाह कहण लगे वी संगत नू वलों टुट के मैं तेरे नाल जुड़ जावां, इह कदे नहीं हो सकदा। उचारण करो श्री भाई, इह किवें हो सकदा मैं संगत दा बचन मोड़ देवां। ਲੱਗਾ ਜਦੋਂ ਤਸੀਏ ਮਿਲਣਗੇ ਆਪੇ ਹੀ ਹਾਂ ਕਰੋਗੇ ਤੁਸੀਂ। ਤੋ ਪਿਆਰੀ ਸਾਤ ਸੰਗਤ, ਪਹਿਲਾਂ ਸਤਿਗੁਰਾਂ ਨੂੰ ਸਾਰਾ ਦਿਨ ਧੁੱਪੇ ਬਿਠਾਇਆ ਗਿਆ ਅੱਤ ਦੀ ਗਰਮੀ ਵਿੱਚ, ਦੂਸਰੇ ਦਿਨ ਸਤਿਗੁਰਾਂ ਨੂੰ ਤੱਤੀ ਲੋਹ ਤੇ ਬਿਠਾਇਆ ਗਿਆ, ਸਾਹਿਬ ਜੀ ਦੇ ਰੋਮ ਰੋਮ ਵਿੱਚ ਛਾਲੇ ਪੈ ਗਏ। ਮੀਆਂ ਮੀਰ ਨੂੰ ਪਤਾ ਲੱਗਿਆ ਬਈ ਗੁਰੂ ਅਰਜਨ ਦੇਵ ਪਾਤਸ਼ਾਹ ਆਏ ਹਨ ਤੇ ਚੰਦੂ ਆਪਣੀ ਹਵੇਲੀ ਵੱਲ ਲੈ ਗਿਆ। ਤਾਂ ਸਾਈ ਮੀਆਂ ਮੀਰ ਜਦੋਂ ਆਏ, ਕਿਉਂਕਿ ਇਹਨਾਂ ਨੂੰ ਕੋਈ ਰੁਕਾਵਟ ਨਹੀਂ ਸੀ ਪਾ ਸਕਦਾ, ਬਾਦਸ਼ਾਹ ਤੱਕ ਪਹੁੰਚ ਸੀ ਔਰ ਲੋਕ ਵੀ ਇਹਨਾਂ ਦਾ ਸਤਿਕਾਰ ਕਰਦੇ ਸਨ, ਆਪੇ ਦਰਵਾਜ਼ੇ ਖੁੱਲੇ ਅੰਦਰ ਜਾ ਪਹੁੰਚੇ। ਤੇ ਸਾਈ ਮੀਆਂ ਮੀਰ ਕੀ ਤੱਕਦੇ ਹਨ ਕਿ ਜਿਹੜਾ ਸੋਹਲ ਸਰੀਰ ਮਖਮਲੀ ਗੱਦਿਆਂ ਤੇ ਬੈਠਦਾ ਸੀ, ਸਿਰ ਤੇ ਚੌਰ ਝੂਲਦੇ ਸਨ, ਛਤਰ ਝੂਲਦੇ ਸਨ, ਅੱਜ ਉਹੀ ਪਾਤਸ਼ਾਹਾਂ ਦਾ ਪਾਤਸ਼ਾਹ ਗੁਰੂ ਅਰਜਨ ਦੇ ਪਾਤਸ਼ਾਹ ਤੱਤੀ ਲੋਹ ਤੇ ਬੈਠਾ। ਅੱਜ ਚੌਰ ਨਹੀਂ ਝੁੱਲ ਰਹੇ, ਚੌਰ ਦੀ ਜਗ੍ਹਾ ਤੇ ਗਰਮ ਰੇਤੇ ਦੇ ਕੜਛੇ ਪਾਏ ਜਾ ਰਹੇ ਹਨ। ਮਹਾਰਾਜ ਇਹ ਕੀ ਕੌਤਕ ਵਰਤਾਇਆ ਜੇ ਸਮਰੱਥ ਪੁਰਖ ਹੁੰਦਿਆਂ ਹੋਇਆਂ ਵੀ ਇਤਨੇ ਦੁਖੜੇ ਕਿਉਂ ਸਹਾਰ ਰਹੇ ਹੋ? ਮੈਨੂੰ ਹੁਕਮ ਕਰੋ, ਮੇਰੇ ਵਿੱਚ ਸ਼ਕਤੀ ਹੈ, ਮੈਂ ਅੱਗ ਨੂੰ ਠੰਡਿਆਂ ਕਰ ਸਕਦਾ, ਲੋਹ ਨੂੰ ਠੰਡਾ ਕਰ ਦੇਵਾਂਗਾ। ਗੁਰੂ ਅਰਜਨ ਦੇਵ ਪਾਤਸ਼ਾਹ ਮੁਸਕਰਾਏ ਤੇ ਕਹਿਣ ਲੱਗੇ ਬਈ ਏਡੀ ਸ਼ਕਤੀ ਭਗਤੀ ਕਰਕੇ ਸ਼ਕਤੀ ਪ੍ਰਾਪਤ ਕੀਤੀ ਤੇ ਲੋਹ ਠੰਡੀ ਕਰਨ ਤੇ ਇਤਨੀ ਸ਼ਕਤੀ ਲਾ ਦੇਵੇਗਾ, ਲੋਹ ਤਾਂ ਇੱਕ ਘੜੇ ਪਾਣੀ ਨਾਲ ਵੀ ਠੰਡੀ ਹੋ ਸਕਦੀ ਹੈ, ਪਰ ਮੀਆਂ ਮੀਰ ਤੂੰ ਯਾਦ ਕਰ, ਤੂੰ ਕਦੀ ਕਿਹਾ ਸੀ ਕਿ ਤਨ ਮਨ ਕਾਟ ਕਾਟ ਸਭ ਅਰਪੋ ਵਿੱਚ ਅਗਨੀ ਆਪ ਜਲਾਈ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਯਾਦ ਆ ਗਿਆ ਕਿ ਇਹ ਅਮਲਾਂ ਦੀ ਬਾਣੀ ਹੈ, ਇੱਕ ਇੱਕ ਅੱਖਰ ਤੇ ਅਮਲ ਕਰਨ ਵਾਲਿਆਂ ਦੀ ਬਾਣੀ ਹੈ ਜੀ ਸੱਚੇ ਪਾਤਸ਼ਾਹ। ਜੇ ਇਹੋ ਹੀ ਕੌਤਕ ਵਰਤਾਉਣਾ ਜੇ ਤਾਂ ਫਿਰ ਮੇਰੀਆਂ ਅੱਖਾਂ ਨਹੀਂ ਵੇਖ ਸਕਦੀਆਂ, ਜਾਂ ਤਾਂ ਮੇਰੀਆਂ ਅੱਖਾਂ ਕੱਢ ਦਿਓ, ਮੈਂ ਅੰਨਾ ਹੋ ਜਾਵਾਂ, ਮੈਂ ਨਹੀਂ ਵੇਖ ਸਕਦਾ ਤੁਹਾਡੇ ਰੋਮ ਰੋਮ ਵਿੱਚ ਛਾਲੇ ਪੈ ਗਏ ਹੋਣ। ਤਾਂ ਧੰਨ ਗੁਰੂ ਅਰਜਨ ਦੇ ਪਾਤਸ਼ਾਹ ਕਹਿਣ ਲੱਗੇ ਮੀਆਂ ਮੀਰ ਤਨ ਤਪ ਰਹਾ ਹਮ ਸ਼ਾਂਤ ਹੈ ਹਰੀ ਨਾਮ ਸਿਓ। ਜੇ ਤਨ ਤਪ ਰਿਹਾ ਤਾਂ ਕੀ ਹੋਇਆ, ਪਰ ਉਸ ਪਰਮੇਸ਼ਰ ਦੇ ਸਿਮਰਨ ਵਿੱਚ ਤਾਂ ਅਸੀਂ ਆਨੰਦ ਵਿੱਚ ਹਾਂ, ਉਹ ਪੀੜਾ ਵਾਲੀ ਵਸਤੂ ਤਾਂ ਪਰਮੇਸ਼ਰ ਦੇ ਚਰਨਾਂ ਵਿੱਚ ਹੈ। ਤਨ ਤਪ ਰਹਾ ਹਮ ਸ਼ਾਂਤ ਹੈ ਹਰੀ ਨਾਮ ਸਿਓ, ਪ੍ਰੀਤੀ ਚਾਮ ਸਿਓ ਕਿਆ ਹੁਆ। ਮੀਆਂ ਮੀਰ ਇਸ ਚਮੜੇ ਨਾਲ ਕਿਆ ਪ੍ਰੀਤੀ ਕਰਨੀ ਹੈ, ਕੀ ਕਹਿਣਾ ਮੀਆਂ ਮੀਰ, ਰੋਮ ਰੋਮ ਚ ਛਾਲੇ ਪੈ ਗਏ ਹਨ ਤਾਂ ਕੀ ਹੋ ਗਿਆ? ਜਿਤਨੇ ਜਿਸਮ ਪਰ ਪੜੇਗੇ ਛਾਲੇ ਉਤਨੇ ਸਿੱਖ ਹੋਗੇ ਸਿਦਕ ਵਾਲੇ, ਤੋ ਇਸ ਲਈ ਪੜ ਰਹੇ ਹਨ ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਕੀਆ ਮੀਠਾ ਲਾਗੇ, ਤੇਰਾ ਕੀਆ।
किया।